लगे सच जिस तू दे अल्लाह
आठ पहर दिया, आठ पहर सला सिरजन हार तू, जीवा जीवा तेरी दात, कृपा करो जो ना तहंदे भूले, जो ना तहंदे रास करी,
सोघारे रास करे। नानक बुखार
जिस तू दे अल्लाह रमज बड़ी डीप है। कहंदे ने जीवन दा बड़ा लंबा सफर है, इंदे बड़े मील पत्थर, बड़े टेढ़े वेढ़े मोड़ ने, उंदे विच जरूरतां भी बड़ियां खड़ियां ने, जिम्मेवारियां भी बड़ियां ने। तू दिन रात जिम्मेवारियां दी लिस्ट वड्डी करदा चला जाना है। मनुख बतांदा है ज्यों ज्यों परिवार वड्डा हुंदा है, ज्यों ज्यों समाज वड्डा हुंदा है, ज्यों ज्यों दुनियादारी दा घेरा वधदा है, त्यों त्यों जिम्मेवारियां दी लिस्ट भी वड्डी हुंदी हो रही। पर कहन लगे जिन्नियां मर्जी जिम्मेवारियां बना ले, घेरा वड्डा कर ले, मैनू इतराज नहीं। मैं तेरे राह विच रुकावट, तेरी सोच विच विघन नहीं पाऊंगा। करो अपना समाज वड्डा कर, अपनी दुनियादारी वड्डी कर। गुरु ने भी कीती, जे चार जीयां दा परिवार छड़ के श्री चंद लक्ष्मी दास माता सुलखनी, असी इन्ना ही परिवार मनने हैं, बजुर्गों नूं कढ देने जदों ये अपना परिवार बन जाता है। ये गुरु नानक कोल भी सी, उन्हां दा घेरा छड के गुरु नानक तुरिया ते उस परिवार की सीमा नूं वड्डा करन लई। एक ख्याल करो, अज जिन्ना वड्डा गुरु नानक दा परिवार तुहानू देशां विदेशां विच दिसदा है ना, गुरु नानक ने कोई सौखा नहीं पैदा किया।
गुरु नानक ने भी किया कर। फिर उस परिवार दियां जिम्मेवारियां भी तेरे ते ने, जिन्ना तू करना है ये भी कोई बड़ी गल नहीं, गुरु नानक ने भी किया है। पर कहन लगे उस परिवार दी वड्डी होंद ते जिम्मेवारियां दी वड्डी लिस्ट दे बावजूद एक ख्याल करी, इको ख्याल कर कि कोई काम तेरे कोलो उना जिम्मेवारियां विच ऐसा ना हो जाए जिन दे नाल कदी शर्मिंदा होना पै। लो आसी इको ख्याल कर, तेरा मुंह उजला रहे, सिर उजला रहे, किसे दे सामने अपनी किसे गुनाहगारी कमी दे जेरे निगाह तेरा सिर चुके ना। ते मनुख की चांदा चांदा भी हो, ये गल बखरी है कि मनुख ओ हिको ख्याल ना करे, गुना भी करदा चला जाए ते फिर चाहे अदालत विच्चों सिर उच्चा करके बाहर निकला वकील कर लो, वो मेरे गुनाह नु छुपा ले, अवगुण छुप जान ते मैं जदों बरी होके बाहर निकला तो सिर उजला उच्चा हो गए। चाहुंदा मनुख ए होई है, पर गुरु कहंदा फिर जो डरदा फिरेंगा, गुनाह नु छुपाण लई कुछ करदा फिरेंगा, चंगी गल है गुनाह करी ना, जिंदे नाल शर्मिंदा होण दा डर पैदा हो जाए, समाज जिन्ना मर्जी वड्डा कर, दुनियादारी तेरी होनी चाहिए है, बरादरी होनी चाहिए, उन्हां दियां जिम्मेवारियां भी तैनू याद होनियां चाहीदियां ने। पर एक ख्याल करी उन्हां जिम्मेवारियां दे भुगतांदियां भुगतांदियां कोई ऐसा काम ना होवे जिंदे नाल सिर नीवा करना पए। लो आ है इको ख्याल करन वाली हर मनुख दे हर सिख दी जिंदगी विच आउण वाली एक गल जिहड़ी गुरु समझांदा कहिंदा कर कुछ, पर देखी कोई ओ काम ना करी जिंदे नाल सिर चुकाना पै। इको ख्याल कर जिन्नी कमी ना है गुण, जिन्नी कमी ना है ते कमरे विसार, इको ख्याल कर मत शर्मिंदा थीवे, इको ख्याल कर मत शर्मिंदा थीवे, साई दे दरबार इको ख्याल कर, जिन्नी कमी ना है गुण, खर्च बन चंग आईया चिंगे आईयां दा तो साई कठा कर, जीवन दे लंबे सफर लई चिंगे आईयां दा खर्चा अपने पले बन, किसे भी मोड़ ते तेनू लोड़ पए किसे चंगयाई दे आधार ते तेरी ओ लोड़ पूरी होनी चाहिए, बुराई दे लिहाज ते नहीं। कहन लगी खर्च बन चंगे आईया, मत मन जाने कल, कल दा तो पता ही नहीं है कि नहीं,
हम आदमी हाँ एकदम ही हम आदमी हाँ एकदम ही मोहलत मोहत ना जाना मत मन जानो काल निरंकार के देश जा है इको ख्याल कर निरंकार के देश जाए ता सुख लहे महल निरंकार के देश जाए चंग आईया बुरे आईया वाचे धर्मादू इको ख्याल कर निरंकार के देश जाए ता सुख लहे महल लाए चित कर चाकरी चित कर चाकरी मन नाम कर कम बन बदिया कर धावनी तंको आखे धन पलिया दुनिया दे लोग भी धन उसे नूं आखदे ने जिहड़ा धनता दे योग होवे गुरु बाणी विच कहिंदे ने सच्चे मार्ग चलदे आ इको ख्याल कर सच्चे मार्ग चलदे आ उस्तत करे जहान हिको ख्याल कर बस आ एक गल चेते रख सच्चे मार्ग चल दिया ऐसा कम मूले ना कीचे मत शर्मिंदा थी वे ऐसा कम मूले ना कीचे जित अंत पछोताए सो किछ कर जित मैल न लागे इको ख्याल कर सो किछ कर जित मैल न लागे सोई कम कमाए जित मुख उजला सच्चे मार्ग चल दिया उस्तत करे जहान तन तन कहे सब कोए धन धन कहे सब को मुख उजल तेरा मुख उजला होवे ते हरी दी दरगाह अंदर भी सो पहुंच जाए कि कोई उजला मुख लेके आ रहा है उत्थे भी सो पहुंच दी मालिक दे दरगाह विच भी सो पहुंचदी है जदों तू जीवन दे उजले मुख वाले काम करदा है गुरु नूं भी पता लगदा है पहली तू कहिए ना खर्च बन चंगियाईयां मत मन जाने कर निरंकार के देश जाए ता सुख लाए महल अगली लाइन की है अगला पद की है लाए चित कर चाकरी मन नाम कर कम बन बदियां कर धावनी तां को आखे
ਧਨ ਕੋਈ ਤਾਂ ਹੀ ਉਸਨੂੰ ਧਨ ਆਖਦਾ ਹੈ। ਤੇ ਫਿਰ ਕੀ ਨਾਨਕ ਵੇਖਿਆ ਨਦਰ ਕਰ, ਜਦੋਂ ਮਾਲਕ ਵੀ ਨਜ਼ਰ ਕਰਕੇ ਵੇਖਦਾ, ਨਿਗਾਹ ਖੋਲ ਕੇ ਦੇਖਦਾ ਨਾ ਕਿ ਕੋਈ ਆ ਰਿਹਾ ਚੰਗੀ ਸੋ ਵਾਲਾ, ਉਹਨੂੰ ਵੀ ਖੁਸ਼ੀ ਹੁੰਦੀ। ਕਿਉਂਕਿ ਖੋਟਿਆਂ ਨੂੰ ਤਾਂ ਉਹਦੇ ਦਰ ਤੇ ਥਾਂ ਹੀ ਕੋਈ ਨਹੀਂ। ਖਰੇ ਖਜ਼ਾਨੇ ਪਾਈਏ ਉਹਦੇ ਦਰ ਤੇ ਥਾਂ ਤਾਂ ਖਰਿਆਂ ਨੂੰ, ਉਹਨੇ ਕੋਈ ਖੋਟਿਆਂ ਦਾ ਇਕੱਠ ਥੋੜੋ ਕਰ ਲੈਣਾ ਹੈ। ਉਹਦਾ ਸਮਾਜ ਖੋਟਿਆਂ ਦਾ ਰਾਤ ਵੀ ਇੱਕ ਟੌਪਿਕ ਸੀ ਕਿ ਉਹ ਭਰਿਆ ਸਮਾਜ ਪੈਦਾ ਕਰ, ਪਰ ਇੱਕ ਖਿਆਲ ਰੱਖੀ ਰਾਮ ਸੁਨੇਹੀ ਬਾਹਰਾ ਉਜੜ ਮੇਰੇ ਜੀ ਬਾਏ। ਰਾਮ ਸੁਨੇਹੀ ਨੂੰ ਰਾਮ ਸੁਨੇਹੀਆਂ ਨਾਲ, ਰੱਬ ਦੇ ਬੰਦਿਆਂ ਨੂੰ ਰੱਬ ਦੇ ਬੰਦਿਆਂ ਨਾਲ ਹੀ ਸਮਾਜ ਹੁੰਦਾ ਹੈ। ਰੱਬ ਤੋਂ ਟੁੱਟਿਆਂ ਨਾਲ ਉਹਨਾਂ ਦਾ ਸਮਾਜ ਨਹੀਂ ਬਣਦਾ। ਗੁਰੂ ਨੇ ਬਾਣੀ ਵਿੱਚ ਆਖਿਆ, ਹਰ ਕੇ ਦਾਸ ਸਿਉਂ ਸਾਕਤ ਨਹੀਂ ਸੰਗ, ਕੋਈ ਸੰਗ ਨਹੀਂ, ਕੋਈ ਰਿਸ਼ਤਾ ਨਹੀਂ, ਕੋਈ ਸਮਾਜ ਨਹੀਂ। ਕਿਉਂਕਿ ਜਿਸ ਸਮਾਜ ਵਿੱਚ, ਜਿਸ ਦੁਨੀਆਂ ਵਿੱਚ ਤੂੰ ਵਿਚਰੇਗਾ, ਜਿਹੜੇ ਤੂੰ ਆਪਣੇ ਦੋਸਤ ਬਣਾਏਗਾ, ਉਹਨਾਂ ਦਾ ਪ੍ਰਭਾਵ ਵੀ ਦੋਸਤੀ ਦਾ ਮਨ ਤੇ ਪਏਗਾ। ਸ਼ਰਾਬੀ ਦੋਸਤ ਸ਼ਾਮ ਨੂੰ ਆਖੇਗਾ ਚੱਲ ਠੇਕੇ ਚਲੀਏ, ਸਤਸੰਗੀ ਸ਼ਾਮ ਨੂੰ ਆਖੇਗਾ ਚੱਲ ਗੁਰੂ ਘਰ ਚਲੀਏ, ਗੁਰਬਾਣੀ ਪੜ੍ਹੀਏ, ਬੈਠ ਕੇ ਸੋਦਰ ਕਰੀਏ, ਕੁਝ ਗੱਲਾਂ ਮੰਨਦੀਆਂ ਨੇ। ਇਸ ਲਈ ਗੁਰੂ ਨੇ ਆਖਿਆ ਇੱਕ ਖਿਆਲ ਕਰੀ, ਹਰ ਕੇ ਦਾਸ ਸਿਉਂ ਸਾਕਤ ਨਹੀਂ ਸੰਗ। ਉਹ ਵਿਖਈ ਉਸ ਰਾਮ ਕੋ ਰੰਗ, ਉਹ ਜ਼ਹਿਰ ਦਾ ਵਪਾਰੀ ਹੈ, ਉਹ ਦੁਨੀਆਂ ਦੇ ਪਦਾਰਥ ਦੁਨੀਆਂ ਦੇ ਭੋਗਾਂ ਦੀ ਜ਼ਹਿਰ ਜ਼ਿੰਦਗੀ ਵਿੱਚ ਜੀਵਨ ਵਿੱਚ ਅਪਣਾ ਰਿਹਾ ਹੈ, ਉਹਨੂੰ ਰਾਮ ਦਾ ਰੰਗ ਹੈ, ਦੋਵਾਂ ਦਾ ਮੇਲ ਕੀ। ਕਹਿਣ ਲੱਗੇ ਇਸ ਲਈ ਰਾਮ ਸੁਨੇਹੀ ਬਾਹਰਾ ਉਜੜ ਮੇਰੇ ਭਾਏ। ਜਿਹੜੇ ਰਾਮ ਦੇ ਸੁਨੇਹੀ ਨਹੀਂ, ਮੇਰੇ ਵਾਸਤੇ ਉਜੜੇ ਹੋਏ ਸ਼ਮਸ਼ਾਨ ਭੂਮਿਕਾ ਦੀਆਂ ਭੂਤਾਂ ਦਾ ਜੀਵਨ ਬਤੀਣ ਵਾਲੇ ਨੇ, ਮਰੀਆਂ ਹੋਈਆਂ ਆਤਮਾ ਨੇ। ਇਸ ਲਈ ਚੰਗੇ ਜੀਵਨ ਲਈ ਚੰਗੀ ਸੋਭਤ ਦੀ ਲੋੜ, ਸੰਗਤ ਮਨੁੱਖ ਕਿਉਂ ਪਾਲਦਾ ਹੈ? ਕਿਉਂਕਿ ਚੰਗੇ ਜੀਵਨ ਲਈ ਚੰਗੀ ਸੋਭਤ ਦੀ, ਸੰਗਤ ਦੀ ਲੋੜ ਹੈ। ਇਸ ਲਈ ਗੁਰੂ ਨੇ ਆਖਿਆ, ਬਨ ਬਦੀਆਂ ਕਰ ਧਾਵਣੀ, ਤਾਂ ਕੋ ਆਖੇ ਧਨ ਨਾਨਕ ਵੇਖੇ ਨਦਰ ਕਰ। ਕਹਿੰਦਾ ਕੋਈ ਉਹ ਮਨੁੱਖ ਆ ਰਿਹਾ ਮੇਰੇ ਘਰ ਵਿੱਚ, ਮੇਰੇ ਕੋਲ ਜੋਤ ਵਿੱਚ ਜੋਤ ਸਮਾਣ ਲਈ, ਉਹ ਜੋਤ ਆ ਰਹੀ ਹੈ ਜਿਹੜੀ ਜੋਤ ਮੇਰੇ ਕੋਲੋਂ ਵੱਖ ਹੋ ਕੇ ਵੀ ਵਿਛੜੀ ਨਹੀਂ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਵੱਖ ਹੋਣਾ ਦੂਰ ਹੋਣਾ ਹੋਰ ਗੱਲ ਹੈ, ਵਿਛੜਨਾ ਹੋਰ ਗੱਲ ਹੈ, ਵਿਸਰਨਾ ਹੋਰ ਗੱਲ ਹੈ। ਮਨੁੱਖ ਵਿਛੜਦਾ ਹੈ, ਭਰਾ ਮਾਤਾ ਪਿਤਾ ਪਰਿਵਾਰ ਕਈਆਂ ਦਾ, ਕਿਸੇ ਦੇਸ਼ ਵਿੱਚ ਬੈਠਾ ਹੈ, ਦੂਜੇ ਦੇਸ਼ ਵਿੱਚ ਬੱਚੇ ਬੈਠੇ ਨੇ, ਵਿਛੜੇ ਨੇ, ਪਰ ਵਿਸਰੇ ਨਹੀਂ, ਦਿਨ ਰਾਤ ਯਾਦ ਕਰਦੇ ਨੇ ਰੱਬ ਨਾਲੋਂ। ਜੋਤ ਵੱਖਰੀ ਹੋਈ, ਮਨੁੱਖ ਵਿੱਚ ਆ ਗਈ, ਪਰ ਵਿਸਰੀ ਨਾ, ਦਿਨ ਰਾਤ ਰੱਬ ਨੂੰ ਯਾਦ ਕਰਦੀ ਹੈ, ਤਾਂ ਫਿਰ ਉਹਦਾ ਆਉਣਾ ਵੀ ਮੁਬਾਰਕ ਹੈ, ਕਿਉਂਕਿ ਵਿਛੜੀ ਹੈ, ਵਿਸਰੀ ਨਹੀਂ। ਜਿਹੜਾ ਵਿਸਰਦਾ ਨਹੀਂ, ਜਦੋਂ ਉਹ ਮਿਲਦਾ ਨਾ, ਉਹਦੇ ਮਿਲਣ ਦਾ ਚਾਅ ਹੋਰ ਹੁੰਦਾ।
ਕੇ ਤਾਂ ਤੁਸੀਂ ਆਮ ਜੀਵਨ ਵਿੱਚ ਜਾਣਾ, ਜਿਹਨੂੰ ਹਮੇਸ਼ਾ ਯਾਦ ਕਰੀਏ ਵਿਸਰੇ ਨਾ, ਜੇ ਕਦੀ ਉਹ ਮਿਲ ਪਵੇ ਉਹਦੇ ਮਿਲਣ ਦਾ ਚਾਓ ਵੱਖਰਾ ਹੁੰਦਾ, ਰੱਬ ਦੀ ਵੀ ਇਹੋ ਹਾਲਤ ਹੈ, ਉਹ ਵੀ ਬੜਾ ਖੁਸ਼ ਹੁੰਦਾ ਉਸ ਨੂੰ ਮਿਲ ਕੇ ਜਦੋਂ ਉਹ ਉਹਦੇ ਘਰ ਵਿੱਚ ਜਾਂਦਾ ਜਿਹੜਾ ਵਿਸਰਿਆ ਨਾ ਹੋਵੇ। ਨਾਨਕ ਵੇਖੇ ਨਦਰ ਕਰ ਚੜੇ ਚੁਬਗਨ ਵਨ। ਇੱਕ ਖਿਆਲ ਕਰਿਓ ਪਰ ਨਾਲ ਹੀ ਇਹ ਕਹਿ ਦਿੱਤਾ ਇਹ ਹਾਲਤ ਐਵੇਂ ਨਹੀਂ ਮਿਲਦੀ। ਧੰਨ ਧੰਨ ਕਹੇ ਸਭ ਕੋਏ, ਹਰ ਕੋਈ ਕਹਿੰਦਾ ਸਾਹਮਣੇ ਆ ਰਹੀ ਹੈ ਬਾਰ ਬਾਰ ਗੱਲ, ਅਜੇ ਦੋ ਦਿਨ ਪਹਿਲਾਂ ਹੀ ਤੁਸੀਂ ਵੇਖਿਆ ਉਹ ਵੀ ਤੇ ਇੱਕ ਮਨੁੱਖ ਸੀ ਇਸੇ ਧਰਤੀ ਤੇ, ਉਸ ਧਰਤੀ ਤੋਂ ਬਹੁਤ ਦੂਰ ਆਪਣੇ ਪਰਿਵਾਰ ਤੋਂ ਬਹੁਤ ਦੂਰ ਲਾਏ ਚਿੱਤ ਕਰ ਚਾਕਰੀ ਕਰਨ ਵਾਲਾ। ਮੈਂ ਕੇਵਲ ਐਗਜ਼ਾਮਪਲ ਦੇਣਾ ਚਾਹੁੰਦਾ, ਐਗਜ਼ਾਮਪਲ ਵੀ ਕਿਸੇ ਬਹੁਤ ਬੀਤੇ ਸਮੇਂ ਦੀ ਨਹੀਂ, ਆ ਚਾਰ ਦਿਨ ਪਹਿਲਾਂ ਦੀ, ਤੁਹਾਡੀਆਂ ਅੱਖੀਂ ਦੇਖ ਆ ਸੰਦੀਪ ਸਿੰਘ ਧਾਲੀਵਾਲ। ਮੈਂ ਹੈਰਾਨ ਹੋਇਆ ਉਹਦਾ ਸੰਸਕਾਰ ਦਾ ਦ੍ਰਿਸ਼ ਦੇਖਿਆ, ਹਜ਼ਾਰਾਂ ਲੋਕ ਕਿਸੇ ਇੱਕ ਕਮਿਊਨਿਟੀ ਦੇ ਨਹੀਂ, ਕਿਸੇ ਇੱਕ ਧਰਮ ਵਿਸ਼ਵਾਸ ਦੇ ਨਹੀਂ, ਕੋਈ ਇੱਕ ਕਾਰੋਬਾਰ ਵਿੱਚ ਸਾਂਝੀ ਰੱਖਣ ਵਾਲੇ ਸਾਂਝ ਨਹੀਂ, ਅੱਖਾਂ ਵਿੱਚ ਅੱਥਰੂ ਤਾਹੀ ਤਾਹੀ ਰੋਂਦੇ ਦੇਖੇ। ਮੈਂ ਤੇ ਬਲਕਿ ਹੈਰਾਨ ਹੋ ਰਿਹਾ ਸਾਂ, ਸਿੱਖ ਗੌਰਵ ਕਰ ਰਹੇ ਸਨ, ਕਾਸ਼ ਕਦੀ ਸਿੱਖ ਉਸ ਗੱਲ ਨੂੰ ਜਾਣ ਲੈਂਦੇ ਵੀ ਇੱਥੇ ਸਾਰੇ ਕਿਉਂ ਪੁੱਜੇ ਹੋਏ ਨੇ, ਅਸੀਂ ਕੀ ਬਣਨਾ ਹੈ, ਅਸੀਂ ਕੀ ਬਣਨਾ ਹੈ। ਇੱਕ ਖਿਆਲ ਕਰਿਓ ਕਿਸੇ ਦੀ ਮੌਤ ਤੇ ਕਿਸੇ ਦੇ ਵਿਛੋੜੇ ਤੇ ਜਾਣ ਦਾ ਦੁਨੀਆ ਸਮਾਜ ਦਾ ਇੱਕ ਵਿਹਾਰ ਨਹੀਂ, ਬਲਕਿ ਉੱਥੋਂ ਕੁਝ ਸਿੱਖਣ ਦੀ ਲੋੜ ਹੈ। ਉਸ ਦਿਨ ਦੇਖ ਰਿਹਾ ਸਾਂ, ਹੈਰਾਨ ਹੋ ਰਿਹਾ ਸੀ ਇਹ ਹਜ਼ਾਰਾਂ ਲੋਕ ਕੀ ਕਿਸੇ ਮਿਨਿਸਟਰ ਨੂੰ ਅਵਭਗਤ ਲਈ, ਕਿਸੇ ਮਿਨਿਸਟਰ ਦੀ ਗੱਲ ਲਈ, ਉਹਦੀ ਉਹਦੀ ਵਿਚਾਰਧਾਰਾ ਲਈ ਸਪੋਰਟ ਕਰਨ ਆਏ ਸਨ? ਕੀ ਉਹਦੀ ਸ਼ਕਲ ਜਾਂ ਉਹਦਾ ਪਹਿਰਾਵਾ ਉਹਨਾਂ ਸਾਰਿਆਂ ਨੂੰ ਪ੍ਰਵਾਨ ਸੀ? ਉਹਦੇ ਨਾਲ ਕੋਈ ਪਹਿਰਾਵੇ ਨਾਲ ਜਾਂ ਸ਼ਕਲ ਨਾਲ ਸਾਂਝ ਰੱਖਦੇ ਸਨ? ਗੋਰੇ ਵੀ ਸਨ, ਕਾਲੇ ਵੀ ਸਨ, ਅੰਮ੍ਰਿਤਧਾਰੀ ਵੀ ਸਨ, ਨਾਨਕੇ ਸਰਧਾਰੀ ਵੀ ਸਨ, ਸਾਰੇ ਹੀ ਰੋ ਰਹੇ ਸਨ ਕਿਉਂ? ਸਭ ਦੀਆਂ ਅੱਖਾਂ ਵਿੱਚ ਅੱਥਰੂ ਕਿਉਂ? ਕਿਉਂਕਿ ਉਹ ਕਿਸੇ ਮਨੁੱਖ ਦੀ ਸ਼ਕਲੋ ਸੁਭਾਅ ਪਹਿਰਾਵੇ ਤੇ ਨਹੀਂ। ਇੱਕ ਖਿਆਲ ਕਰਿਓ, ਗੁਰੂ ਨੇ ਵੀ ਇੱਥੇ ਆ ਕੇ ਪਹਿਰਾਵੇ ਨੂੰ ਭੇਖ ਆਖਿਆ, ਪਹਿਰਾਵੇ ਨੂੰ ਭੇਖ ਆਖਿਆ ਗੁਰੂ ਨੇ ਬਾਣੀ ਵਿੱਚ ਆਖੀ, ਕਹਿੰਦੇ ਨੇ ਮੈਨੂੰ ਪ੍ਰਵਾਨ ਹੈ ਜਿਨ ਪੱਟ ਅੰਦਰ ਹੈ ਬਾਹਰ ਗੁੱਦੜ, ਬਾਹਰੋਂ ਦੇਖਣ ਨੂੰ ਬੇਸ਼ੱਕ ਮੈਨੂੰ ਪ੍ਰਵਾਨ ਨਾ ਹੋਵੇ ਪਰ ਉਹਦੇ ਅੰਦਰ ਦਾ ਰੇਸ਼ਮ ਜਿਹੜਾ ਹੈ, ਉਹਦੇ ਅੰਦਰ ਦੀ ਜਿਹੜੀ ਕੋਮਲਤਾ, ਗੁਣਾਂ ਦੀ ਕੋਮਲਤਾ, ਉਹ ਮੇਰਾ ਸਿਰ ਚੁਕਾਉਂਦੀ ਹੈ। ਇਹ ਲੋਕ ਜਿੰਨੇ ਵੀ ਆਏ ਹੋਏ ਸਨ ਉਹਦੀ ਸ਼ਕਲ ਲਈ ਨਹੀਂ, ਉਹਦੇ ਗੁਣਾਂ ਲਈ। ਬਸ ਦੇਖਣ ਵਾਲੀ ਗੱਲ ਇਹ ਹੈ, ਮਨੁੱਖ ਨੇ ਜੀਵਨ ਅੰਦਰ ਕੀ ਕੁਝ ਇਕੱਠਾ ਕਰਨਾ ਹੈ, ਇਹ ਸਾਡੇ ਸਾਹਮਣੇ ਬੜੀ ਨੇੜੇ ਦੀ ਐਗਜ਼ਾਮਪਲ ਹੈ। ਹਜ਼ਾਰਾਂ ਲੋਕ ਆਏ ਹੋਣ, ਸਾਰੇ ਰੋ ਰਹੇ ਹੋਣ,
ਸਾਰਿਆਂ ਦੀਆਂ ਅੱਖਾਂ ਵਿੱਚ ਅੱਥਰੂ ਹੋ ਗਏ ਜਿਨ੍ਹਾਂ ਦੀ ਕੋਈ ਸਾਂਝ ਨਹੀਂ ਸਰੀਰਕ ਸਾਂਝ ਨਹੀਂ। ਗੁਰੂ ਨੇ ਆਖਿਆ ਜਿਨ ਪੱਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ ਉਹ ਚੰਗੇ ਨੇ। ਜਿਨ੍ਹਾਂ ਦੇ ਬੇਸ਼ੱਕ ਬਾਹਰੋਂ ਸ਼ਕਲ ਸ਼ਬਾ ਤੈਨੂੰ ਨਾ ਪਸੰਦ ਹੋਵੇ ਪਰ ਉਹਨਾਂ ਦੇ ਅੰਦਰ ਦਾ ਰੇਸ਼ਮ ਤੈਨੂੰ ਖਿੱਚ ਕੇ ਲਿਆਉਂਦਾ ਹੋਵੇ। ਤੇ ਦੂਜੇ ਪਾਸੇ ਕੀ ਕਹਿੰਦੇ ਨੇ? ਇਹ ਵੀ ਕਹਿੰਦੇ ਨੇ ਬਾਹਰ ਦਿਸਿਆ ਚਾਨਣ ਦਿਲ ਅੰਧਿਆਰੀ ਰਾਤ। ਬਾਹਰੋਂ ਬੜਾ ਖੂਬਸੂਰਤ ਧਰਮੀਆਂ ਵਾਲਾ ਭੇਸ ਬਣਾਇਆ ਹੋਵੇ, ਬਾਹਰੋਂ ਭੇਖ ਤੈਨੂੰ ਮਹਾਨ ਨਜ਼ਰ ਆਉਂਦਾ ਹੋਵੇ ਤੇ ਤੂੰ ਕਿਸੇ ਦੇ ਭੇਖ ਉਹਦੇ ਪਹਿਰਾਵੇ ਤੇ ਕਿੰਤੂ ਕਰਦਾ ਹੋਵੇ ਪਰ ਆਪਣੇ ਅੰਦਰ ਚਾਹਤ ਨਾ ਮਾਰਦਾ ਹੋਵੇ। ਲੋ ਮੈਂ ਹੈਰਾਨ ਸਾਂ, ਉਸ ਦਿਨ ਸੋਚ ਰਿਹਾ ਸਾਂ ਦੁਨੀਆਂ ਦੇ ਲੋਕ ਤਾਂ ਕਿਸੇ ਦੇ ਜੀਵਨ ਲਈ ਜੀਵਨ ਵਿੱਚ ਐਗਜ਼ਾਮਪਲ ਬਣਦੇ ਨੇ ਨਾ, ਕਿਸੇ ਦਾ ਜੀਵਨ ਕਿਸੇ ਲਈ ਐਗਜ਼ਾਮਪਲ ਬਣ ਸਕਦਾ? ਐਸਾ ਹੈ ਕਿਸੇ ਦਾ ਜੀਵਨ ਕਿਸੇ ਲਈ ਐਗਜ਼ਾਮਪਲ ਬਣ ਜਾਏ ਇੱਕ ਵੱਡੀ ਗੱਲ ਨਹੀਂ, ਪਰ ਮੈਂ ਉਸ ਦਿਨ ਇਹ ਦੇਖਿਆ ਕਿਸੇ ਦੀ ਮੌਤ ਵੀ ਕਿਸੇ ਲਈ ਐਗਜ਼ਾਮਪਲ ਬਣ ਸਕਦੀ ਹੈ। ਕਿਸੇ ਦੇ ਜੀਵਨ ਤੋਂ ਕੋਈ ਜੀਵਨ ਸਿੱਖ ਲੈ ਕੋਈ ਵੱਡੀ ਗੱਲ ਨਹੀਂ, ਕਾਸ਼ ਕਦੀ ਕਿਸੇ ਦੀ ਮੌਤ ਤੋਂ ਵੀ ਕੋਈ ਜੀਵਨ ਸਿੱਖ ਲੈ। ਉਸ ਦਿਨ ਉਹ ਨਜ਼ਾਰਾ ਸਾਹਮਣੇ ਸੀ ਪਰ ਮੈਨੂੰ ਗੁਰਬਾਣੀ ਦੀ ਇਹ ਤੁਕ ਸਾਹਮਣੇ ਸੀ। ਗੁਰੂ ਕਹਿੰਦੇ ਨੇ ਭਲਿਆ ਉਹ ਕੰਮ ਕਿਉਂ ਸੀ? ਲੋਕ ਉਹਦੇ ਸਰੀਰ ਨੂੰ ਨਹੀਂ ਉਹਦੀ ਉਸ ਜੌਬ ਜਾਂ ਉਹਦੀ ਅਥਾਰਟੀ ਨੂੰ ਸਿਰ ਝੁਕਾਉਣ ਨਹੀਂ ਸੁਣਾਏ ਉਹਦੇ ਗੁਣਾਂ ਨੂੰ। ਹਰ ਕੋਈ ਉਹਦੇ ਗੁਣਾਂ ਦੀ ਗੱਲ ਕਰ ਰਿਹਾ ਸੀ। ਅੱਜ ਤੱਕ ਵੀ ਤੁਸੀਂ ਕਿਸੇ ਫੇਸਬੁੱਕ ਜਾਂ ਕਿਸੇ ਹੋਰ ਥਾਂ 'ਤੇ ਜਾਓ ਦੇਖੋਗੇ ਉਹਦੇ ਗੁਣਾਂ ਦਾ ਜ਼ਿਕਰ ਹੋ ਗਿਆ। ਅਤੇ ਗੁਰੂ ਵੀ ਉਹ ਕਹਿੰਦਾ, ਗੁਰੂ ਕਹਿੰਦਾ ਜੀਵਨ ਅੰਦਰ ਜਿੰਨੇ ਤੂੰ ਗੁਣ ਵੰਡੇਗਾ ਤੇ ਗੁਣ ਇਕੱਤਰ ਕਰੇਗਾ। ਸਤਿਗੁਰੂ ਦੀ ਬਾਣੀ ਦਾ ਸ਼ਬਦ ਹੈ। ਗੁਰੂ ਕਹਿੰਦੇ ਨੇ ਜੇ ਗੁਣ ਹੋਵਨ ਸਾਜਨਾ ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀ ਜੈ ਮਿਲ ਸਾਂਝ ਕਰੀ ਜੈ ਸਾਂਝ ਕਰੀ ਜੈ ਗੁਣਾ ਕੇਰੀ ਸਾਂਝ ਕਰੀ ਜੈ ਗੁਣਾ ਕੇਰੀ ਛੋਟ ਅਵਗੁਣ ਚੱਲੀ ਹੈ ਸਭ ਕੋ ਛੋਟ ਅਵਗੁਣ ਚੱਲੀ ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮੱਲੀ ਕਰੀਏ ਕੀ ਜਿੱਥੇ ਜਾਏ ਬਹੀਏ ਭਲਾ ਕਹੀਏ ਆਗੋ ਨੇ ਇਕੱਠੇ ਜਿਹਦੇ ਲਈ ਸਭ ਲੋਕ ਇਕੱਠੇ ਹੋਏ ਸਨ ਜਿਹੜੀ ਅਗਵਾਈ ਗੁਰੂ ਕਰ ਰਿਹਾ। ਕਹਿੰਦੇ ਜਿੱਥੇ ਵੀ ਜਾਏ ਉੱਥੇ ਸਭ ਦਾ ਭਲਾ ਮੰਗੇ ਤੇਰੇ ਅੰਦਰ ਕਿਸੇ ਦੇ ਭਲੇ ਦੀ ਚਾਓ ਉੱਦਮ ਅਤੇ ਸੋਚ ਹੋਵੇ। ਜਿੱਥੇ ਜਾਏ ਬਹੀਏ ਭਲਾ ਕਹੀਏ ਚੋਲ ਅੰਮ੍ਰਿਤ ਪੀ ਜੈ ਗੁਣਾ ਕਾ ਹੋਵੇ ਵਾਸਲਾ ਨਾਉ ਨੀਰ ਚੰਗੇ ਆਈਆਂ ਕਹਿਣ ਲੱਗੇ ਉਜਲਾ ਮੂੰਹ ਕਿਵੇਂ ਹੁੰਦਾ? ਮੂੰਹ ਧੋਤੇ ਹਾਂ ਅਸੀਂ ਕਹਿੰਦੇ ਉਜਲਾ ਹੁੰਦਾ, ਕਹਿੰਦੇ ਨੇ ਹਾਂ ਗੁਣ ਰੂਪੀ ਨਾਮ ਜਿਹੜਾ ਹੈ ਉਹ ਤੇਰੇ ਵਾਸਤੇ ਇੱਕ ਐਸਾ ਪਵਿੱਤਰ ਨੀਰ ਜਲ ਹੈ ਜਿਹਦੇ ਨਾਲ ਤੂੰ ਮੂੰਹ ਉਜਲਾ ਕਰ ਸਕਣਾ। ਨਾ ਉਹ ਨੀਰ ਚੰਗਿਆਈਆਂ ਤੇ ਦੂਜਾ ਦੂਜੇ ਦੇ ਹਿਰਦੇ ਵਿੱਚ ਖਿੱਚ ਪੈਦਾ ਕਰਨ ਲਈ ਮਨੁੱਖ
ਕਿਸੇ ਕਿਸਮ ਦੀ ਕੋਈ ਪਰਫਿਊਮ ਆਦਿ ਖੁਸ਼ਬੂ ਲਾਉਂਦਾ ਤਾਂ ਕਿ ਦੂਜੇ ਦੇ ਨੂੰ ਮੈਂ ਭਾ ਜਾਵਾਂ ਕੋਲ ਬੈਠਾ। ਕਹਿੰਦੇ ਨੇ ਸੱਤ ਪਰਮਲ ਤਨ ਵਾਸ, ਵਾਸ ਕਹਿੰਦੇ ਨੇ ਵਾਸ਼ਨਾ ਖੁਸ਼ਬੂ। ਜਿਹੜਾ ਸੱਚ ਹੈ ਉਹ ਇੱਕ ਚੰਦਨ ਦੀ ਵਾਸ਼ਨਾ ਹੈ, ਜੇ ਤੇਰੇ ਅੰਦਰ ਸੱਚ ਆ ਜਾਏ ਦੂਜਾ ਤੇਰੇ ਕੋਲ ਬੈਠ ਕੇ ਖੁਸ਼ੀ ਪ੍ਰਤੀਤ ਕਰੇਗਾ। ਜਿੱਦੇ ਅੱਗੇ ਤੂੰ ਝੂਠ ਤੇ ਝੂਠ ਬੋਲਦਾ ਚਲਾ ਜਾਏਗਾ ਆਪਣੇ ਜੀਵਨ 'ਚੋਂ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਤੈਨੂੰ ਪਛਾਣੇਗਾ ਤੇ ਦੂਰ ਹੋ ਜਾਏਗਾ। ਨਾਉ ਨੀਰ ਚੰਗੇ ਆਈਆਂ ਸੱਤ ਪਰਮਲ ਤਨਵਾਸ, ਤਾਂ ਮੁਖ ਹੋਈ ਉਜਲਾ। ਸਪਸ਼ਟ ਚੰਗਿਆਈਆਂ ਇੱਕ ਐਸਾ ਜਲ ਹੈ ਜਿਹਦੇ ਨਾਲ ਸਾਰੇ ਅਵਗਣ ਧੁੱਪ ਜਾਂਦੇ ਨੇ, ਐਸਾ ਪਾਣੀ ਹੈ। ਨਾਉ ਨੀਰ ਚੰਗਿਆਈਆਂ ਸੱਤ ਪਰਮਲ ਤਨਵਾਸ, ਸੱਚ ਇੱਕ ਐਸੀ ਖੁਸ਼ਬੂ ਹੈ ਜਿਹਦਾ ਬੱਝਿਆ ਹੋਇਆ ਹਰ ਕੋਈ ਤੇਰੇ ਨੇੜੇ ਆਉਂਦਾ ਹੈ। ਮੁਖ ਹੋਵੇ ਉਜਲਾ, ਬਸ ਤਾਂ ਮੁਖ ਉਜਲਾ ਹੁੰਦਾ ਹੈ। ਤੇ ਕਹਿਣ ਲੱਗੇ ਰੱਬ ਕੋਲੋਂ ਵੀ, ਗੁਰੂ ਕੋਲ ਵੀ ਜਦੋਂ ਜਾਵੇਂ, ਇਹ ਦਾਤ ਮੰਗੀ ਸਾਰੀਆਂ ਦਾਤਾਂ ਨਾਲੋਂ ਵੱਡੀ ਦਾਤ ਹੈ, ਜੇ ਤੇਰੇ ਕੋਲ ਚੰਗਿਆਈਆਂ ਤੇਰੇ ਕੋਲ ਗੁਣ ਆ ਜਾਣ। ਉੱਥੇ ਜਾ ਕੇ ਇਹ ਮੰਗ ਮੰਗੀ, ਸਤਿਗੁਰੂ ਕਹਿੰਦੇ ਨੇ ਹਬ ਗੁਣ ਤੈਂਡੇ ਨਾਨਕ ਜੀਓ, ਗੁਣ ਸਾਰੇ ਤੇਰੇ ਕੋਲ ਦੇ। ਤੇ ਦੁਨੀਆਂ ਦੇ ਸੰਸਾਰ ਦੇ ਲੋਕ ਗੁਣਾ ਕਰਕੇ ਧੰਨ ਧੰਨ ਕਹਿੰਦੇ ਨੇ, ਗੁਣਾ ਕਰਕੇ ਹੀ ਵਿਰਲਾਪ ਕਰਦੇ ਨੇ। ਗੁਰੂ ਨੇ ਬਾਣੀ ਵਿੱਚ ਆਖਿਆ ਭੈ ਰੋਵੇ ਗੁਣ ਸਾਰ ਸੰਭਾਲੇ। ਜੇ ਕਹਿੰਦੇ ਨੇ ਜੇ ਕਿਸੇ ਦੇ ਵਿਛੋੜੇ 'ਤੇ ਮੈਂ ਕਿਸੇ ਨੂੰ ਰੋਂਦਾ ਵੇਖਿਆ ਹੈ ਤੇ ਮੈਂ ਸਮਝਿਆ ਇਸ ਮਨੁੱਖ ਲਈ ਨਹੀਂ, ਇਹਦੇ ਗੁਣਾਂ ਲਈ ਰੋ ਰਿਹਾ। ਭੈ ਰੋਵੇ ਗੁਣ ਸਾਰ ਸੰਭਾਲੇ, ਕੋ ਮਰੇ ਨਾ ਮੋਇਆ ਨਾਲੇ। ਕੋਈ ਵਿਛੜੇ ਹੋਏ ਆਦਮੀ ਨਾਲ ਆਪਣੇ ਵਿਛੋੜੇ ਨੂੰ ਦੂਰ ਕਰਨ ਲਈ ਨਾਲ ਮਰਦਾ ਨਹੀਂ, ਸਿਰਫ ਉਹਦੇ ਗੁਣਾਂ ਨੂੰ ਹਿਰਦੇ ਵਿੱਚ ਟਿਕਾ ਕੇ ਯਾਦ ਵਿੱਚ ਟਿਕਾ ਲੈਂਦਾ ਹੈ। ਇਸ ਲਈ ਜ਼ਿੰਦਗੀ ਅੰਦਰ ਗੁਣ ਹਾਸਲ ਕਰ ਕਰਕੇ ਦੁਨੀਆਂ ਦੇ ਲੋਕ ਤੇਰੇ ਵਿਛੋੜੇ ਨੂੰ, ਤੇਰੀ ਮੌਤ ਨੂੰ ਵੀ ਆਪਣੇ ਜੀਵਨ ਦਾ ਇੱਕ ਸਾਰਿਸ਼ ਬਣਾ ਲੈ। ਸਤਿਗੁਰੂ ਕਹਿੰਦੇ ਨੇ ਮੁੱਖ ਹੋਵੀ ਉਜਲਾ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਮੁੱਖ ਹੋਵੇ ਉਜਲਾ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰ ਕੇ ਬੈਸਣ ਪਾਈ ਹੈ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰ ਕੇ ਬੈਸਣ ਪਾਈ। ਮੈਂ ਉਸ ਦਿਨ ਹੈਰਾਨ ਹੋ ਰਿਹਾ ਸਾਂ, ਸਾਡੀ ਧਰਤੀ 'ਤੇ ਕਿਸੇ ਰਾਸ਼ਟਰਪਤੀ ਦੀ ਮੌਤ 'ਤੇ ਵੀ ਇੰਨਾ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ। ਗੁਣਾ ਕਰ ਲੋਕਾਂ ਦੇ ਅੰਦਰਲੀ ਆਵਾਜ਼ ਨੂੰ ਪਛਾਣਦਿਆਂ ਸਰਕਾਰਾਂ ਵਕਤ ਦੇ ਹਾਲਾਤ ਇਹ ਮਜਬੂਰ ਕਰਦੇ ਨੇ ਕਿ ਇਹ ਇਸ ਸਨਮਾਨ ਦਾ ਹੱਕਦਾਰ ਹੈ, ਡਿਜ਼ਰਵ ਕਰਦਾ ਹੈ। ਗੁਰੂ ਕਹਿੰਦੇ ਨੇ ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰ ਕੇ ਬੈਸਣ ਪਾਈ ਹੈ, ਕਹੋ ਨਾਨਕ, ਕਹੋ ਨਾਨਕ ਬਾਹਾਂ ਲੁਡਾਈ ਹੈ ਸੋਈ ਕੰਮ ਕਮਾਈ।
सच जिस दे अल्लाह जीवन का तात्पर्य मुख मकसद है। जीवन मिले है, किसी सियाने ने बड़ी खूबसूरत गल कहिंदा जीवन क्यों मिले है, मौत सवारन ले। गुरु ने क्यों आख्या मरता मरता जग मुआ, मर भी ना जानिया कोई। संसार दे लोग आउंदे ने ते मरदे ने, क्योंकि जो जन्मे ते सर पर मरना मरदे ने, पर हर कोई मौत सवार नहीं सकता। लोग जीवदियां कोलों जीवन भालदे ने, कुछ लोग ऐसे ने जड़े मर के भी जीवन वंडदे ने। सतगुरु ने बाणी विच एहो उपदेश दिता है कि जेड़े लोग गुणा नूं एकत्र करदे ने उन्हां दी मौत भी जीवन वंड जांदी है। इन्हां शब्दां नाल खिमांदा जा चिका फतेह बुलाओ। वाहेगुरु जी का खालसा, वाहेगुरु जी की फतेह।